अज हमने मैं देख रहा सी साडे वीर वैरोवाल की एक कविता मेरे अगे आ गई तो वो देख के सच्ची अज के समय च वो काफ़ी पुरानी कविता है तो लगता कि वो अज के समय से ढुकती है। हो सकता उदों भी यही चलता सी ते चलता रहा ते आज दे समय ते वो कविता ढुकदी है ते की लिखिया वीर ने कहिंदे अखौती संतां डेरे धारां रल के मीटिंग सद्दी कहिंदे आपां गल है करनी बड़ी मुसीबत वड्डी ते मुसीबत केड़ी है की चक्कर पए इन्हां नूं जिहड़ी है मीटिंग सदनी पई ते मीटिंग सद के इकट्ठे हो के गल्लां की करदे ने रल के असीं अपने डेरियां नूं हुण जिंदरे नहीं लगवाउणे गल करन जो बाणी दी प्रचारक चुप कराउणे गल करन जो बाणी दी प्रचारक मार मकाउणे ते पता ही है आपां नूं किद्दां इह चढ़ चढ़ के आउंदे ने एक पंथ एक ग्रंथ की गल करते हैं ढंडोरा ये पिटदे ने ते जिहड़ा करदा उन्हां दियां पग्गां लाउण आउंदे ने ते कहिंदे की ने हीरियां वर्गे गभरू मापियां डेरियां दे विच छड्डे काली दिने तोर दिंदे फलाने बाबा जी कोल चले जा उत्थे सेवा करिया इन्ना टाइम रहे या हो सकता कृपा हो ही जाए। हीरियां वर्गे गभरू मापियां डेरियां दे विच छड़े सानू रब समान कहन साडे फिरदे सजे खबे ते पता ही आपां किदां सजे खबे तुरदे फिर। हीरियां वर्गे गभरू मापियां डेरियां दे विच छड़े सानू रब समान कहन साडे फिरदे सजे खबे हुण तां शरेआम ही सानू कह दिंदे ने झूठा। यही दुख लगना इन्हां नूं कि इहदा ते हुण शरेआम ही सानू झूठा कहण लग पे ये तां हुण शरेआम ही सानू झूठा कहण लग पे पहलां ये ते गल्लां हुंदियां नहीं सी जिदा शरद है जी शरद है भावें अगों एड्डी तगड़ी गाल भी अगला कढ दे तां वी शरद है जी बाबा जी ने कढ़ी है कोई गल नहीं ते हुण अगले सवाल करदे ने कि तुसीं गप मारदे हो तुसीं गप्पां रोड़दे हो अगले बोलण लग गए हुण तां शरेआम ही सानू कह दिंदे ने झूठा यही हाल रिहा तां आजू छेती हथ विच ठूठा। इन्हां नूं फिकर पए ने कि जे यही हाल रहा तो बहुत छेती साडे हथ च ठूठा आ जाणा ते बाणी जिन्हों जगाउंदी है ना ते दृढ़ता पैदा कर दिंदी है अगे फिर कोई भी होवे सवाल करना सानू बाणी सिखाउंदी है तर्क कर दे गुरबाणी तर्क तो शुरू होंदी है। जदों गुरबाणी पढ़ता इंसान समझदा तो जज्बा पैदा होंदा कोई सानू बुद्धू बना के इदां जा नहीं सकता। यही हाल रहा तां छेती आजू हथ विच ठूठा किसे भी कीमत उत्ते असाने चेले नहीं गवाउणे गल करन जो बाणी दी प्रचारक मार मकाउणे गल करन जो मर्यादा दी प्रचारक चुप कराउणे मर्यादा जी मर्यादा जी मर्यादा जी रौला ये पाउंदे मर गए मर्यादा दा ते जिहड़े मर्यादा ते पहरा दिंदे आ चलण दी कोशिश करदे आ ते उहनां दीआं पग्गां लाउंदे जिवें किवें वी होवे छेती नथ इहनां नूं पावो। की करते ने
ਜਿਵੇਂ ਕਿਵੇਂ ਹੋਵੇ ਛੇਤੀ ਨੱਥ ਇਹਨਾਂ ਨੂੰ ਪਾਓ। ਗੱਲ ਵਸ ਤੋਂ ਬਾਹਰ ਜੇ ਜਾਪੇ ਉੱਤੋਂ ਫੋਨ ਕਰਾਓ। ਫਿਰ ਤਾਂ ਉਹਨੂੰ ਬੜਾ ਭੱਜਦੇ ਨੇ, ਸਾਡੇ ਵੱਸੋਂ ਬਾਹਰ ਹੋ ਗਈ, ਹੁਣ ਉੱਤੋਂ ਫੋਨ ਕਰਾ ਲਓ। ਕਿਹਦੇ ਤੋਂ ਉੱਤੋਂ ਫੋਨ ਕਰਾਓਗੇ? ਉਸ ਸੱਚੀ ਸਰਕਾਰ ਤੋਂ ਉੱਚਾ ਥੋੜ੍ਹੀ ਹੈ ਕੋਈ। ਉੱਚੇ ਤੇ ਉੱਚੋ ਜਾਣੀ ਜੈ ਪ੍ਰਭ ਤੇਰੋ ਥਾਨ, ਉਸ ਤੋਂ ਉੱਚਾ ਕੋਈ ਨਹੀਂ। ਕਿਹਦੇ ਦੂਜੇ ਤੀਜੇ ਦੇ ਫੋਨ ਕਰਾਓਗੇ? ਕੀ ਹੋ ਜਾਣਾ ਫੋਨਾਂ ਨਾਲ? ਜਿਵੇਂ ਕਿਵੇਂ ਵੀ ਹੋਵੇ ਛੇਤੀ ਨੱਥ ਇਹਨਾਂ ਨੂੰ ਪਾਵੋ। ਗੱਲ ਵਸ ਤੋਂ ਬਾਹਰ ਜੇ ਜਾਪੇ ਉੱਤੋਂ ਫੋਨ ਕਰਾਵੋ। ਕੁਛ ਨਹੀਂ ਹੋਣਾ ਪਿਆਰਿਓ, ਸ਼ਰਧਾ ਨਿੰਦਿਆ ਧਰਮ ਦੇ ਨਾਂ ਤੇ ਰੱਜ ਕੇ ਫੇਰੋ ਡੰਡਾ। ਤੁਸੀਂ ਰੱਖੋ ਆਪਣੀ ਮਰਿਆਦਾ, ਜਿਹੜੀਆਂ ਤੁਹਾਡੀਆਂ ਮਰਿਆਦਾ ਨੇ ਤੁਸੀਂ ਰੱਖੋ। ਸਾਨੂੰ ਕੋਈ ਲੋੜ ਨਹੀਂ ਇਹੋ ਜਿਹੀ ਮਰਿਆਦਾ ਦੀ ਜਿੱਥੇ ਤੁਸੀਂ ਧਰਮ ਦੇ ਨਾਂ 'ਤੇ, ਸ਼ਰਧਾ ਦੇ ਨਾਮ 'ਤੇ ਜੇ ਕੋਈ ਸਵਾਲ ਕਰਦਾ ਤਾਂ ਉਹਨੂੰ ਡੰਡਾ ਫੇਰੋ, ਡਾਂਗ ਫੇਰੋ, ਚੜ੍ਹ ਕੇ ਚਲੇ ਜਾਓ। ਕਿਸੇ ਨਾ ਕਿਸੇ ਤਰ੍ਹਾਂ ਵੀ ਇਹਨੂੰ ਚੁੱਪ ਕਰਾਓ। ਕੀ ਹੋਏਗਾ? ਤੁਹਾਡੀ ਸ਼ਰਧਾ ਹੋ ਸਕਦੀ ਹੈ ਫਿਰ ਉਹ ਪਾਣੀ 'ਚ ਮਧਾਣੀ, ਕੱਢ ਦਿਓ ਮੱਖਣ ਸਵੇਰ ਨੂੰ। ਜੇ ਕੋਈ ਸਵਾਲ ਕਰਦਾ ਤਾਂ ਉਹਦੇ 'ਤੇ ਤੁਸੀਂ ਚੜ੍ਹ ਚੜ੍ਹ ਕੇ ਆਉਂਦੇ ਹੋ। ਸ਼ਰਧਾ ਨਿੰਦਿਆ ਧਰਮ ਦੇ ਨਾਂ 'ਤੇ ਰੱਜ ਕੇ ਫਿਰ ਉਹ ਡੰਡਾ। ਸੰਗਤਾਂ ਦੇ ਵਿੱਚ ਰੌਲਾ ਪਾ ਦਿਓ ਇਹ ਸਰਕਾਰੀ ਬੰਦਾ। ਸੰਗਤਾਂ ਵਿਚਾਰੀਆਂ ਭੋਲੀਆਂ ਜਿਨ੍ਹਾਂ ਨੂੰ ਪਤਾ ਕੁਛ ਨਹੀਂ, ਅਤੇ ਉਹਨਾਂ ਦੇ ਵਿੱਚ ਰੌਲਾ ਕੀ ਪਾ ਦਿਓ ਇਹ ਸਰਕਾਰੀ ਬੰਦਾ। ਬੰਦੇ ਹੈਗੇ ਆ ਸਰਕਾਰ ਦੇ, ਉਹ ਸੱਚੀ ਸਰਕਾਰ ਦੇ, ਉਹ ਤੋਂ ਇਲਾਵਾ ਦੂਜਾ ਤੀਜਾ ਕੋਈ ਨਹੀਂ। ਜਿਨ੍ਹਾਂ ਨੂੰ ਤੁਸੀਂ ਰੋਕਣ ਆਉਂਦੇ ਹੋ ਨਾ, ਪੱਗਾਂ ਲਾਉਣ ਆਉਂਦੇ ਹੋ, ਉਹ ਸੱਚੀ ਸਰਕਾਰ ਦੇ ਬੰਦੇ ਆ। ਸ਼ਰਧਾ ਨਿੰਦਿਆ ਧਰਮ ਦੇ ਨਾਂ 'ਤੇ ਰੱਜ ਕੇ ਫਿਰ ਉਹ ਡੰਡਾ। ਸੰਗਤਾਂ ਦੇ ਵਿੱਚ ਰੌਲਾ ਪਾ ਦਿਓ ਇਹ ਸਰਕਾਰੀ ਬੰਦਾ, ਉਹ ਸਰਕਾਰ ਦੇ ਬੰਦੇ ਆ। ਵਾਹ ਵਾਹ, ਬਾਣੀ ਨਿਰੰਕਾਰ ਹੈ, ਤਿਸ ਜੇਵ ਡਵਰ ਨਾ ਕੋਏ। ਉਹਦੇ ਤੋਂ ਇਲਾਵਾ ਕੋਈ ਸਰਕਾਰ ਨਹੀਂ ਹੈਗੀ ਸਾਡੇ ਵਾਸਤੇ। ਪੋਲ ਖੋਲਦੇ ਨੇ ਸਾਧਾਂ ਦੀ ਹੁਣ ਛੇਤੀ ਲੰਮੇ ਪਾਉਣੇ। ਕਹਿੰਦੇ ਲੰਮੇ ਪਾ ਲਓ ਇਹਨਾਂ ਨੂੰ ਹੁਣ ਕਿਸੇ ਨਾ ਕਿਸੇ ਤਰੀਕੇ ਨਾਲ, ਕਿਉਂਕਿ ਸਾਡੀਆਂ ਤਾਂ ਪੋਲਾਂ ਦੇੜ ਦੇੜ ਦੇ ਪੋਤੜੇ ਫਰੋਲਤੇ ਅਗਲਿਆਂ ਨੇ। ਹੁਣ ਕਿਸੇ ਨਾ ਕਿਸੇ ਤਰ੍ਹਾਂ ਰੋਕਣੇ ਤਾਂ ਪੈਣੇ ਆ। ਕੁਛ ਵੀ ਕਰੋ, ਕਿੱਦਾਂ ਵੀ ਰੋਕੋ, ਪੋਲ ਖੋਲਦੇ ਨੇ ਸਾਧਾਂ ਦੀ ਹੁਣ ਛੇਤੀ ਲੰਮੇ ਪਾਉਣੇ। ਗੱਲ ਕਰਨ ਜੋ ਬਾਣੀ ਦੀ ਪ੍ਰਚਾਰਕ ਚੁੱਪ ਕਰਾਉਣੇ। ਗੱਲ ਕਰਨ ਮਰਿਆਦਾ ਦੀ ਪ੍ਰਚਾਰਕ ਮਾਰ ਮਕਾਉਣੇ। ਕਥਾ ਕਰਨ ਗੁਰਬਾਣੀ ਦੀ ਤੇ ਠੱਗ ਅਸਾਨੂੰ ਕਹਿੰਦੇ। ਕਿਵੇਂ ਟੱਕਰੀਏ ਇਹਨਾਂ ਨੂੰ ਪ੍ਰਮਾਣ ਬਾਣੀ ਚੋਂ ਦਿੰਦੇ। ਕਹਿੰਦੇ ਇਹਨਾਂ ਨਾਲ ਗੱਲ ਕਿਵੇਂ ਕਰੀਏ? ਗੱਲ ਕਰਨੀ ਹੈ ਜੀ, ਗੱਲ ਕਰਨੀ ਹੈ ਜੀ, ਵਿਚਾਰ ਕਰਨੀ ਹੈ ਜੀ। ਵਿਚਾਰ ਕਰਨੀ ਕਿੱਦਾਂ? ਕੀ ਵਿਚਾਰ ਕਰਨੀ ਹੈ? ਉੱਥੇ ਜਾ ਕੇ ਤੁਸੀਂ ਸ਼ਰਧਾ ਜਗਾਉਣੀ ਹੈ ਅਤੇ ਅਗਲੇ 'ਤੇ ਗੁਰਬਾਣੀ 'ਚੋਂ ਪ੍ਰਮਾਣ ਦਿੰਦੇ ਨੇ। ਗੁਰਬਾਣੀ ਦੇ ਆਧਾਰ 'ਤੇ ਗੱਲ ਕਰਨੀ ਹੈ ਤਾਂ ਸਾਡੀ ਉੱਥੇ ਭਾਵਨਾ ਭੜਕ ਜਾਣੀ ਹੈ, ਕਿਉਂਕਿ ਅਸੀਂ ਤਾਂ ਗੱਲ ਕਰਨੀ ਨਹੀਂ ਗੁਰਬਾਣੀ ਦੇ ਆਧਾਰ 'ਤੇ, ਅਸੀਂ ਗੱਲ ਹੀ ਨਹੀਂ ਕਰਨੀ। ਅਸੀਂ ਹੋਰ ਇੱਧਰੋਂ ਸਾਖੀ ਚੱਕਣੀ ਹੈ, ਉੱਧਰੋਂ ਸਾਖੀ ਚੱਕਣੀ ਹੈ, ਕਦੀ ਦੂਜਾ ਤੀਜਾ ਗ੍ਰੰਥ ਲੈ ਕੇ ਆ ਜਾਣਾ, ਉਹਨਾਂ ਦੀਆਂ ਗੱਲਾਂ ਕਰਨੀਆਂ। ਗੁਰਬਾਣੀ ਦੇ ਆਧਾਰ 'ਤੇ ਤਾਂ ਗੱਲ ਹੀ ਕੋਈ ਨਹੀਂ ਕਰਨੀ, ਨਾ ਸਾਨੂੰ ਮਤਲਬ ਹੈ ਗੁਰਬਾਣੀ ਦੀ ਗੱਲ ਕਰਨ ਦਾ। ਕਥਾ ਕਰਨ ਗੁਰਬਾਣੀ ਦੀ ਤੇ ਠੱਗ ਅਸਾਨੂੰ ਕਹਿੰਦੇ। ਇਹਨਾਂ ਗੱਲਾਂ ਦਾ ਫਿਕਰ ਪਿਆ ਵੀ ਉਹਦੇ ਸ਼ਰੇਆਮ ਠੱਗ, ਚੋਰ, ਡਾਕੂ, ਲੁਟੇਰੇ ਸਾਨੂੰ ਸ਼ਰੇਆਮ ਕਹਿੰਦੇ ਨੇ। ਭਾਈ ਕੋਈ ਨਹੀਂ ਤੁਹਾਨੂੰ ਕਹਿੰਦਾ, ਇਹ ਬਾਣੀ ਕਹਿੰਦੀ ਹੈ। ਅਤੇ ਉਹ ਕੁੱਕਰ, ਉਹ ਕੁੱਤੇ ਜਿਹੜੇ ਗੁਰੂ ਗ੍ਰੰਥ ਸਾਹਿਬ
ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਨੇ, ਉਹਨਾਂ ਨੇ ਤੇ ਠੱਗਾਂ ਨੂੰ ਠੱਗ ਤੇ ਚੋਰ ਨੂੰ ਚੋਰ ਕਹਿਣਾ ਹੀ ਕਹਿਣਾ ਜੇ ਸੱਚੀ ਉਸ ਕੂਕਰ ਨੇ। ਅਤੇ ਤੁਸੀਂ ਮੰਨਦੇ ਹੋ ਨਾ, ਤੁਸੀਂ ਕਹਿੰਦੇ ਕੁੱਤਿਆਂ ਨੂੰ ਇਹ ਨਹੀਂ ਹੋ ਸਕਦਾ ਅਤੇ ਇੱਦਾਂ ਨੂੰ ਕੁੱਤਿਆਂ ਨੂੰ ਇਹ ਨਹੀਂ ਹੋ ਸਕਦਾ, ਉਹਨਾਂ ਨੇ ਤੇ ਰੌਲਾ ਪਾਉਣਾ ਹੀ ਪਾਉਣਾ। ਕਥਾ ਕਰਨ ਗੁਰਬਾਣੀ ਦੀ ਤੇ ਠੱਗ ਸਾਨੂੰ ਕਹਿੰਦੇ, ਕਿਵੇਂ ਟੱਕਰੀਏ ਇਹਨਾਂ ਨੂੰ ਪ੍ਰਮਾਣ ਬਾਣੀ ਚੋਂ ਦਿੰਦੇ। ਅਤੇ ਫਿਰ ਅੱਗੇ ਕੀ ਕਹਿੰਦੇ ਨੇ, ਅੱਗੇ ਮੇਰਾ ਵੀਰ ਬੜੀ ਪਿਆਰੀ ਗੱਲ ਲਿਖਦਾ ਵੀ ਹੁਣ ਇਹਨਾਂ ਨੇ ਕਰਨਾ ਕੀ ਹੈ, ਹੁਣ ਤਾਂ ਛੇਤੀ ਵੈਰੋ ਵਾਲ ਨੂੰ ਪੈਣੇ ਹੱਥ ਦਿਖਾਉਣੇ। ਕਹਿੰਦੇ ਗੱਲ ਤਾਂ ਬਣਨੀ ਨਹੀਂ, ਹੁਣ ਕਿਸੇ ਹਰ ਚੋਰ ਅਜਮਾਇਸ਼ ਕਰਕੇ ਵੇਖ ਲਈ, ਬਸ ਹੁਣ ਇਹਨਾਂ ਨੂੰ ਦੋ ਹੱਥ ਕਰਕੇ ਵਿਖਾ ਹੀ ਦਈਏ, ਅਤੇ ਵਿਖਾਉਣੇ ਕਿੱਦਾਂ ਨੇ, ਬੰਦੇ ਮਾਰ ਦਿਉ, ਪੱਗਾਂ ਲਾ ਦਿਉ, ਡਾਂਗਾਂ ਲੈ ਕੇ ਆ ਜਾਓ, ਸੋਟੇ ਲੈ ਕੇ ਆ ਜਾਓ, ਬਸ ਇਸ ਤੋਂ ਇਲਾਵਾ ਤਾਂ ਨਹੀਂ ਆਉਂਦਾ ਆਪਾਂ ਨੂੰ ਕੁਛ, ਹੈ ਕੋਈ ਗੱਲ ਇਸ ਤੋਂ ਇਲਾਵਾ, ਕਿੱਦਾਂ ਅਸੀਂ ਡੀਕਾਂ ਮਾਰਦੇ ਸਟੇਜਾਂ 'ਤੇ ਬਹਿ ਕੇ, ਸਟੇਜ 'ਤੇ ਬਹਿ ਕੇ ਚਿਹਰਾ ਕੋਈ ਹੋਰ ਹੈ ਅਤੇ ਜਿਹੜਾ ਸਟੇਜ ਤੋਂ ਉਤਰਦਿਆਂ ਉਹ ਚਿਹਰਾ ਕਿੱਥੇ ਹੈ, ਉੱਥੇ ਅਸੀਂ ਕੁਛ ਹੋਰ ਵਿਚਰਦੇ ਹਾਂ। ਇੱਥੇ ਇੱਦਾਂ ਦੇ ਵੀ ਵੇਖੇ ਨੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਬਣਿਆ ਲੰਗਰ ਛਕਦੇ ਨਹੀਂ ਪੰਗਤ 'ਚ ਬਹਿ ਕੇ, ਕਿਉਂ ਨਹੀਂ ਛਕਦੇ, ਕਿ ਉਹ ਬੀਬੀਆਂ ਨੇ ਹੋ ਸਕਦਾ ਜਿਨ੍ਹਾਂ ਨੇ ਲੰਗਰ ਪਕਾਇਆ ਹੋਵੇ ਉਹਨਾਂ ਨੇ ਨਹੁੰ ਪਲਛ ਲਾਈ ਹੋਏਗੀ, ਉਹਨਾਂ ਨੇ ਸੁਰਖੀ ਬਿੰਦੀ ਲਿਪਸਟਿਕ ਜੋ ਉਹਨਾਂ ਦਾ ਕਰਦੀਆਂ ਨੇ ਉਹ ਕੀਤੀ ਹੋਏਗੀ ਅਤੇ ਉਹਨਾਂ ਨੇ ਲੰਗਰ ਬਣਾਇਆ ਹੋਏਗਾ, ਅਤੇ ਇਸ ਕਰਕੇ ਮੈਂ ਤਾਂ ਪ੍ਰਸ਼ਾਦਾ ਅਸੀਂ ਤਾਂ ਛਕ ਨਹੀਂ ਸਕਦੇ। ਇਹ ਤਾਂ ਬੜੀ ਕਰੂਰਤਾ ਵਾਲੀ ਗੱਲ ਹੈ, ਇਹ ਕੀ ਚੱਲਦਾ ਸਾਡੇ 'ਚ, ਗੱਲਾਂ ਤਾਂ ਬਹੁਤ ਅਸੀਂ ਤਗੜੀਆਂ ਮਾਰਦੇ ਸਟੇਜਾਂ 'ਤੇ ਬਹਿ ਕੇ, ਅਤੇ ਫਲਾਣੇ ਨੇ ਇੱਦਾਂ ਕਰਤਾ ਜੀ, ਉਹਨੇ ਉੱਦਾਂ ਕਰਤਾ, ਕਰਤਾ ਕੀਤਾ ਹੋਊਗਾ, ਪਰ ਅਸੀਂ ਕਿੱਥੇ ਖੜ੍ਹੇ ਹਾਂ, ਅਸੀਂ ਕੀ ਕੀਤਾ, ਨੌ ਪਾਤਸ਼ਾਹੀ ਬੀਬੀ ਦੀ ਅਸੀਂ ਰੋਟੀ ਨਹੀਂ ਖਾਂਦੇ, ਪ੍ਰਸ਼ਾਦਾ ਨਹੀਂ ਛਕਦੇ, ਅਤੇ ਜੇ ਉਹੀ ਬੀਬੀ 500 ਦਾ ਨੋਟ ਦੇਵੇ ਤਾਂ ਕੜਾਚ ਬੋਝੇ 'ਚ ਜਾਂਦਾ, ਸੋਚ ਕੇ ਵੇਖ ਲਓ ਜਾਂਦਾ ਕਿ ਨਹੀਂ ਜਾਂਦਾ। ਹੁਣ ਤਾਂ ਛੇਤੀ ਵੈਰੋ ਵਾਲ ਨੂੰ ਪੈਣੇ ਹੱਥ ਦਿਖਾਉਣੇ, ਗੱਲ ਕਰਨ ਜੋ ਬਾਣੀ ਦੀ ਪ੍ਰਚਾਰਕ ਮਾਰ ਮਕਾਉਣੇ, ਗੱਲ ਕਰਨ ਮਰਿਆਦਾ ਦੀ ਪ੍ਰਚਾਰਕ ਚੁੱਪ ਕਰਾਉਣੇ। ਇੱਥੇ ਕਿਤੇ ਨਹੀਂ ਕਿਸੇ ਦੇ ਕਰਾਇਆ ਕਿਸੇ ਨੇ ਚੁੱਪ ਨਹੀਂ ਹੋਣਾ, ਇਹ ਤਾਂ ਉਸ ਮਾਲਕ ਦੀ ਵਡਿਆਈ ਹੈ ਜਿਹਨੂੰ ਬਖਸ਼ੀ ਹੈ, ਜਿਵੇਂ ਬਖਸ਼ੀ ਹੈ ਉਹਨੇ ਬੋਲਣਾ ਹੀ ਬੋਲਣਾ, ਆਪਣਾ ਫਰਜ਼ ਨਿਭਾਉਣਾ ਹੀ ਨਿਭਾਉਣਾ, ਜਿਨ੍ਹਾਂ ਨੂੰ ਮਿਰਚਾਂ ਲੱਗਣੀਆਂ ਨੇ ਉਹਨਾਂ ਨੂੰ ਲੱਗਣੀਆਂ ਹੀ ਲੱਗਣੀਆਂ ਨੇ, ਉਹ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਕਿੰਨੇ ਕੁ ਜੋਗੇ ਹਾਂ, ਕੀ ਸਾਡੀਆਂ ਕਰਤੂਤਾਂ ਨੇ ਅਤੇ ਕੌਣ ਕਿੱਥੇ ਕਿਵੇਂ ਅਤੇ ਕਿਹਦੇ ਨਾਲ ਕਿਵੇਂ ਵਿਚਰਦਾ, ਇਹ ਸਭ ਨੂੰ ਪਤਾ ਹੈ। ਡੀਕਾਂ ਮਾਰਨ ਨਾਲ ਕੁਛ ਨਹੀਂ ਹੋਣਾ, ਚੀਕਾਂ ਮਾਰ ਲਈਏ ਅਸੀਂ ਜੀ, ਅਸੀਂ ਗੁਰਬਾਣੀ 'ਤੇ ਪਹਿਰਾ ਦਿੰਦੇ ਹਾਂ ਜੀ, ਅਸੀਂ ਗੁਰਬਾਣੀ 'ਤੇ ਪਹਿਰਾ ਦਿੰਦੇ ਹਾਂ, ਕੋਈ ਪੈਰਾ ਕਿਤੇ ਨਹੀਂ, ਕੋਈ ਕਿਸੇ ਗੁਰਬਾਣੀ 'ਤੇ ਕੋਈ ਪੈਰਾ ਨਹੀਂ ਦਿੰਦਾ, ਜਿੰਨੀਆਂ ਮਰਜ਼ੀ ਤੁਸੀਂ ਗੱਲਾਂ ਜਿੰਨੀਆਂ ਮਰਜ਼ੀ ਵੱਡੀਆਂ ਮਾਰੋ, ਜਿੱਦਾਂ ਦੇ ਆਪਾਂ ਹੋਈਏ ਉੱਦਾਂ ਦੇ ਬਣ ਕੇ ਵਿਖਾਈਦਾ, ਜਿੱਦਾਂ ਦੇ ਬਾਹਰੋਂ ਹਾਂ ਉੱਦਾਂ ਦੇ ਹੀ ਅੰਦਰੋਂ ਦਿਸੋ, ਜਿੱਦਾਂ ਦੇ ਤੁਸੀਂ ਅੰਦਰ ਹੋ ਉਹ ਹੀ ਤੁਹਾਡਾ ਬਾਹਰ ਹੋਣਾ ਚਾਹੀਦਾ। ਗੁਰਬਾਣੀ ਕਹਿੰਦੀ ਨਾ, ਜੋ ਪਾਵੇ ਭਾਂਡੇ ਵਿੱਚ ਵਸਤ ਸਾਹ ਨਿਕਲੇ, ਜੇ ਕਿਸੇ ਭਾਂਡੇ 'ਚ ਪਾਣੀ ਪਾਇਆ ਤਾਂ ਮਤਾ ਕਿਤੇ ਭੁਲੇਖਾ ਖਾ ਜਾਓ ਕਿ ਦੁੱਧ ਨਿਕਲੇਗਾ ਉਹ 'ਚੋਂ, ਜੇ ਤੁਸੀਂ ਪਾਣੀ ਪਾਇਆ ਭਾਂਡੇ 'ਚ ਤੇ ਚਾਰ ਛਪੇਰੇ ਉਹਦੇ ਦੁੱਧ ਡੋਲ ਦਿਓ, ਪਰ ਵਿੱਚ ਜੋ ਉਹਦੇ ਤੁਸੀਂ ਪਾਇਆ ਪਾਣੀ ਹੀ ਨਿਕਲਣਾ। ਹੋ ਸਕਦਾ ਕਿ ਦੂਜੇ ਬੰਦੇ ਨੂੰ ਭੁਲੇਖਾ ਪੈ ਜਾਵੇ ਕਿ ਇਸ ਭਾਂਡੇ 'ਤੇ ਚਾਰ ਛਪੇਰੇ ਦੁੱਧ ਡੁੱਲਾ, ਅਤੇ ਹੋ ਸਕਦਾ ਇਹਦੇ 'ਚ ਦੁੱਧ ਹੀ ਹੋਵੇ, ਪਰ ਜਦੋਂ ਢੱਕਣ ਉਤਾਰੇਗਾ ਤਾਂ ਉਹਨੂੰ ਸੱਚ ਪਤਾ ਲੱਗ ਜਾਏਗਾ ਕਿ ਇਹਦੇ 'ਚ ਪਾਣੀ ਹੈ, ਅਤੇ ਉਹੀ ਹਾਲ ਤੁਹਾਡਾ, ਜਿੰਨੇ ਮਰਜ਼ੀ ਚਿੱਟੇ ਚੋਲੇ ਪਾ ਲਓ, ਕਿਰਪਾਨਾਂ ਉੱਤੋਂ ਦੀ ਸ੍ਰੀ ਸਾਹਿਬ ਇੱਕ ਛੱਡ ਕੇ ਦੋ ਦੋ ਪਾ ਲਓ,
ਜਦੋਂ ਤੁਹਾਨੂੰ ਕੋਈ ਸਟੇਜ 'ਤੇ ਬੈਠਿਆਂ ਵੇਖੇਗਾ, ਚਿੱਟੇ ਚੋਲੇ ਪਾਏ ਹਜੂਰੀਏ ਐਂ ਲਮਕਾਏ, ਅਤੇ ਹਜੂਰੀਏ ਤੋਂ ਬਿਨਾਂ ਅਸੀਂ ਇੱਦਾਂ ਕਰਕੇ ਅਤੇ ਇੱਦਾਂ, ਅਤੇ ਜਦੋਂ ਅਗਲਾ ਬੰਦਾ ਵੇਂਦਾ ਕਿ ਵਾਹ ਜੀ ਵਾਹ, ਰੱਬੀ ਰੂਹ ਹੈ, ਰੱਬੀ ਰੂਹ ਦੇ ਕਿਤੇ ਦਰਸ਼ਨ ਤਾਂ ਕਰਿਓ, ਸਟੇਜ ਤੋਂ ਥੱਲੇ ਗੁਰਦੁਆਰਾ ਸਾਹਿਬ ਤੋਂ ਬਾਹਰ ਪੈਰ 'ਤੇ ਪਾਉਣ ਦਿਓ ਉਹਨੂੰ, ਰੱਬੀ ਰੂਹ ਨੂੰ। ਕਿਤੇ ਬੋਲੀ 'ਤੇ ਵੇਖਿਓ ਰੱਬੀ ਰੂਹਾਂ ਦੀ ਕਿੱਦਾਂ ਬੋਲਦੇ ਨੇ। ਇਹ ਤਾਂ ਚੀਕਾਂ ਮਾਰਦੇ ਨੇ ਕਿਸੇ ਨੂੰ ਦੇਖ ਕੇ, ਇੱਦਾਂ ਇਹਨਾਂ ਨੂੰ ਤਾਂ ਅੱਗ ਲੱਗ ਜਾਂਦੀ ਹੈ ਜੀ, ਉਹ ਆ ਗਿਆ ਜੀ, ਫਲਾਣਾ ਆ ਗਿਆ ਜੀ, ਇੱਦਾਂ ਆ ਗਿਆ ਜੀ। ਸਟੇਜ 'ਤੇ ਯਾਰ ਕਿਹੜੀਆਂ ਗੱਲਾਂ ਕਰਦੇ ਤੁਸੀਂ ਬਹਿ ਕੇ, ਕੀ ਕਰਨ ਆਉਂਦੇ ਸਟੇਜਾਂ 'ਤੇ? ਪੈਸਾ ਇਕੱਠਾ ਕਰਨ, ਲੋਕਾਂ ਨੂੰ ਬੁੱਧੂ ਬਣਾ ਕੇ ਤੁਰਦੇ ਬਣ? ਜੇ ਕੋਈ ਗੱਲ ਕਰਦੇ ਹਾਏ ਜੀ ਮਰਿਆਦਾ, ਉਹ ਸ਼ਰਧਾ 'ਤੇ ਉਂਗਲ ਕਰਤੀ ਜੀ, ਸ਼ਰਧਾ ਹੈ ਜੀ, ਸ਼ਰਧਾ ਹੈ ਜੀ, ਇਹ ਸ਼ਰਧਾ ਹੁੰਦੀ ਹੈ? ਲੱਖ ਦੀ ਨਹੀਂ, ਕਰੋੜਾਂ ਦੀ ਲਾਹਨਤਾਂ ਵੀ ਤੁਹਾਨੂੰ ਪਾਈਆਂ ਜਾਣ ਅਤੇ ਥੋੜ੍ਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।